ਡੀਅਰ ਸਟੂਡੈਂਟਸ, ਅੱਜ ਆਪਾਂ ਅਸਕੈਰਿਸ ਦੀ ਬੋਡੀ ਵਾਲ ਦੀ ਗੱਲ ਕਰਦੇ ਹਾਂ। ਬੋਡੀ ਵਾਲ ਜਿਹੜੀ ਅਸਕੈਰਿਸ ਦੀ ਹੈ, ਜਦੋਂ ਅਸੀਂ ਉਸਨੂੰ ਦੇਖਦੇ ਹਾਂ ਉਹਦੇ 3 ਰੀਜਨ 'ਚ ਅਸੀਂ ਡਿਵਾਈਡ ਕਰਦੇ ਹਾਂ। ਕਿਊਟੀਕਲ, ਦੈਨ ਐਪੀਡਰਮਿਸ ਐਂਡ ਮਸਲ ਲੇਅਰ। ਜਦੋਂ ਅਸੀਂ ਇਸ ਨੂੰ ਆਪਾਂ ਡਿਟੇਲ 'ਚ ਗੱਲ ਕਰਦੇ ਹਾਂ ਤਾਂ ਕਈ ਵਾਰੀ ਬਰੋਡਲੀ ਜਿਹੜੀ ਕਿਊਟੀਕਲ ਹੈ ਉਹ ਥਿਕ ਐਂਡ ਫਰਮ ਬਟ ਇਲਾਸਟਿਕ ਨੋਨ ਕਾਈਟਨਸ ਲੇਅਰ ਹੁੰਦੀ ਹੈ, ਜਿਹੜਾ ਕੰਪਲੀਕੇਟਡ ਸਟਰਕਚਰ ਹੈ। ਇਸ ਨੂੰ ਅੱਗੇ ਸਾਇੰਟਿਸਟ ਨੇ ਦੱਸਿਆ ਕਿ 3 ਪਾਰਟਸ ਡਿਵਾਈਡ ਕਰ ਸਕਦੇ ਹਾਂ ਆਪਾਂ। ਐਜ਼ ਯੂ ਸੀ, ਵਨ ਇਜ਼ ਕਾਰਟੈਕਸ, ਦੈਨ ਇਜ਼ ਮੀਡੀਅਨ ਲੇਅਰ, ਥਰਡ ਇਜ਼ ਬੇਜ਼ਲ ਲੇਅਰ। ਬਟ ਅਲੱਗ ਤੋਂ ਸਾਇੰਟਿਸਟ ਅਲੱਗ-ਅਲੱਗ ਸਿਚੁਏਸ਼ਨ ਦੇ ਅਕੋਰਡਿੰਗਲੀ ਅਸੀਂ ਇਸ ਨੂੰ ਡਿਟੇਲ ਸਟੱਡੀ ਕੀਤੀ ਅਤੇ ਕੁਛ ਵਿਊਜ਼ ਹੋਰ ਕਲੀਅਰ ਹੋਏ। ਜਿਹੜੀ ਕਿਊਟੀਕਲ ਹੈ, ਇਟ ਇਜ਼ ਅ ਥਿਕ, ਟਫ, ਰਿੰਕਲਡ ਐਂਡ ਟਰਾਂਸਪੇਰੈਂਟ outermost layer of the body, first point. Second, it is continuous with the cuticular lining of the pharynx and rectum. The third point, it is non-cellular and made up of albuminous protein which is resistant to the digestive juice of the host, but it is permeable to salt and water. So ਕਈ ਵਾਰ ਇਹ ਕਿਹਾ ਜਾਂਦਾ ਕਿਊਟੀਕਲ ਇਜ਼ ਨਾਟ ਕਾਈਟਿਨ ਐਂਡ ਇਟ ਇਜ਼ ਸੋਲੇਬਲ ਇਨ KOH, ਬਟ ਟਰੂ ਕਾਈਟਿਨ ਇਜ਼ ਪ੍ਰੈਜ਼ੈਂਟ ਇਨ ਐਗਸ਼ੈਲਸ। ਸੋ ਜਦੋਂ ਆਪਾਂ ਇਸ ਨੂੰ ਡਿਟੇਲ 'ਚ ਸਟੱਡੀ ਕਰਦੇ ਹਾਂ ਅੰਡਰ ਲਾਈਟ ਮਾਈਕਰੋਸਕੋਪ, ਕਿਊਟੀਕਲ ਕੈਨ ਬੀ ਆਈਡੈਂਟੀਫਾਈਡ ਇਨਟੂ 4 ਡਿਸਟਿੰਕਟ ਲੇਅਰ being made up of different chemical composition and different structural arrangement. ਇਹ 4 ਲੇਅਰਸ ਕਿਹੜੀਆਂ ਨੇ ਇਹ ਆਪਾਂ ਇਸ ਫਿਗਰ 'ਚ ਦੇਖਦੇ ਹਾਂ। ਇਸ ਫਿਗਰ ਦੇ ਅਕੋਰਡਿੰਗਲੀ ਅਸੀਂ ਇਹ ਦੇਖਿਆ ਜਾਂਦਾ ਹੈ ਕਿ ਜਿਹੜੀ ਲੇਅਰ ਹੈ ਉਹ ਕਿਹੜੇ ਪਾਰਟਸ ਜਿਹੜੀ ਹੈ ਉਹ ਡਿਵਾਈਡ ਹੁੰਦੀ ਹੈ। ਸੋ ਡਿਵਾਈਡ ਦੇ ਅਕੋਰਡਿੰਗਲੀ ਅਸੀਂ ਇਹ ਦੇਖਦੇ ਹਾਂ ਕਿ that layer first is called cortical or cortex layer, as you see here. You can see here this layer is called cortex layer. ਹੁਣ ਜਿਹੜੀ cortex layer ਹੈ being made up of keratin and resistance to the action of host digestive enzymes. Second layer ਤੁਸੀਂ clearly ਦੇਖ ਰਹੇ ਹੋ, outer layer ਹੈ, inner layer ਹੈ, ਫਿਰ fibril layer ਹੈ, homogeneous layer ਹੈ, ਠੀਕ ਹੈ। ਸੋ ਦੈਨ ਅਸੀਂ ਸੈਕਿੰਡ ਕੈਟਾਗਰੀ ਕਰਦੇ ਹਾਂ, ਉਹ ਇਹ ਹੈ ਕਿ ਦੈਟ ਇਜ਼ ਮੈਟ੍ਰਿਕਸ ਲੇਅਰ। ਹੇਅਰ ਯੂ ਕੈਨ ਸੀ ਦੈਟ ਇਜ਼ ਮੈਟ੍ਰਿਕਸ ਲੇਅਰ, ਠੀਕ ਹੈ। ਸੋ ਮੈਟ੍ਰਿਕਸ ਲੇਅਰ ਜਿਹੜੀ ਹੈ ਉਸਦੇ ਵਿੱਚ ਵੀ ਕਈ ਪਾਰਟਸ ਨੇ ਦੇਖਿਆ ਹੋਣਾ, ਫਾਈਬਰਲ ਲੇਅਰ, ਹੋਮੋਜੀਨੀਅਸ ਅਤੇ ਬਾਉਂਡਰੀ ਲੇਅਰ। ਸੋ ਜਿਹੜੀ ਮੈਟ੍ਰਿਕਸ ਲੇਅਰ ਹੈ ਇਟ ਇਜ਼ ਅ ਸਪੌਂਜੀ ਹੈਵਿੰਗ ਅ ਪ੍ਰੋਟੀਨ melatonin rich in sulfur. It is elastic layer and contains several fine fibers. Then ਇਹ ਸਾਰੇ ਦੇਖੋ ਮੀਨਿੰਗ ਆਪਾਂ ਕੀਤੀ ਹੋਈ ਕਲੀਅਰਲੀ ਤੁਹਾਨੂੰ ਦਿਖ ਰਿਹਾ ਕਿ ਕਿਊਟੀਕਲ ਹੈ, ਫਿਰ ਐਪੀਡਰਮਿਸ। ਸੋ ਸੀ ਓਵਰ ਹੇਅਰ। ਸੋ ਇਹ ਲੇਅਰਸ ਨੂੰ ਬਹੁਤ ਅੱਛਾ ਡਾਇਗਰਾਮ ਜਿਹੜਾ ਹੈ ਤੁਹਾਨੂੰ ਸ਼ੋਅ ਕੀਤਾ ਜਾ ਰਿਹਾ। ਸੋ ਦੈਟ ਇਜ਼ ਉਸ ਤੋਂ ਥੱਲੇ ਆ ਜਾਂਦਾ ਫਾਈਬਰਲ ਲੇਅਰ। ਸੋ ਹੇਅਰ ਇਜ਼ ਅ ਫਾਈਬਰ ਲੇਅਰ। ਜਿਹੜੀ ਫਾਈਬਰ ਲੇਅਰ ਹੈ again it is in fact the inner layer but not the last layer of cuticle. It is has dense connective tissue with interlacking collagen fibers and last thalle wali tusi dekh rahe ho basement membrane. It is a continuous with the innermost layer of cuticle. but ਜਦੋਂ ਬੇਟਾ ਅਸੀਂ ਇਲੈਕਟ੍ਰੋਨ ਮਾਈਕਰੋਸਕੋਪ ਦੀ ਸਟੱਡੀ ਕੀਤੀ, ਇਲੈਕਟ੍ਰੋਨ ਮਾਈਕਰੋਸਕੋਪ ਦੀ ਸਟੱਡੀਜ਼ ਤੋਂ ਬਾਅਦ ਕਿਊਟੀਕਲ ਆਫ ਅਸਕੈਰਿਸ ਰਿਵੀਲਡ ਦਾ ਪ੍ਰੈਜ਼ੈਂਸ ਆਫ 1 or more layer of addition of the first 4 layers. ਸੋ ਜਿਹੜੀ ਇਹ ਆਪਾਂ ਗੱਲ ਕਰ ਰਹੇ ਹਾਂ ਇਸ ਦਾ ਬਹੁਤ ਜ਼ਿਆਦਾ ਇਨਫਲੂਐਂਸ ਹੈਗਾ ਕਿ ਜਿਹੜੀ ਅਸਕੈਰਿਸ ਦੀ ਬੋਡੀ ਵਾਲ ਹੈ ਉਹ ਬਹੁਤ ਸਿੰਪਲ ਨਹੀਂ ਹੈ, ਇਟ ਇਜ਼ ਅ ਕੰਪਲੀਕੇਟਿਡ ਇਨ ਸਟਰਕਚਰ ਵਾਈਜ਼। ਉਸਦੇ ਅਕੋਰਡਿੰਗਲੀ ਕਿਊਟੀਕਲ ਅੰਡਰ ਇਲੈਕਟ੍ਰੋਨ ਮਾਈਕਰੋਸਕੋਪ appears to be made up of layer number 1 which is called as a lipid layer as you see here.
ठीक है. So which is called as a lipid layer. It is about 1000 angstrom thick thin layer of the osmophilic membrane. उस तो अगे है cortical और cortex layer. ठीक है, ਜਿਹੜੀ ਅਗਲੀ ਆਪਾਂ ਲੇਬਲ ਕਰ ਲਿਪਿਡ ਲੇਅਰ ਤੋਂ ਅੰਦਰਲੇ ਪਾਸੇ cortical और cortex layer. ठीक है, कंपोज्ड ऑफ एक आदि कदी बनी है आउटर लेयर एंड इनर कॉर्टिकल लेयर. ठीक है, ये दो चीज़ों तो मिलके बनी हुई है. ठीक है, उस तो बाद है थर्ड इज़ मैट्रिक्स लेयर, जी कि आप अगे भी पहला डिस्कस कर रहे हो मैट्रिक्स लेयर. एंड मैट्रिक लेयर्स अगेन इज़ कंपोज्ड ऑफ आउटर फाइब्रल लेयर तो इनर जी है होमोजीनियस लेयर. ठीक है, कंपोज्ड ऑफ फाइब्रल लेयर एंड दैन इज़ अ बाउंड्री लेयर कह सकते हैं आप जिसनों. ठीक है, एंड दैन आफ्टर दैट इज़ अ फोर्थ लेयर विच इज़ कॉल्ड फाइबर लेयर. सो हियर इज़ अ फाइबर लेयर एंड इज़ कंपोज्ड ऑफ कोलेजन फाइबर रेंज इन 3 स्ट्रेटा. 3 लेयर्स चो जी है लेयरिंग की हुई है. एंड लास्ट इज़ अ बेसमेंट मैम्ब्रेन. सो ये सानू जो व्यू है ये क्लीयर होंदा इन इलैक्ट्रॉन माइक्रोस्कोप के हेठ. आफ्टर दैट उस तो थल्ले जी साडे कोले लेयर आती है. सो क्यूटिकल जी है वो मोल्ट 4 टाइम्स इन द लाइफ टाइम एंड द मोल्टिंग अकर ओनली ड्यूरिंग द पीरियड ऑफ ग्रोथ. सो उस तो बाद नैक्सट जी लेयर है जिसनों असी हेयर इट इज़ कैन बी लेबल ओवर हेयर दैट इज़ कॉल्ड एज एपीडर्मिस. एपीडर्मिस बिलो द क्यूटिकल इज़ अ एपीडर्मिस विच इज़ कॉल्ड सिंसेशियल एपीडर्मिस विद मैनी न्यूक्लियाई बट नो सैल वॉल. मीन सानू दिख रही है न्यूक्लियर दिख रही ने बट नो सैल वॉल बिकॉज सिंसेशियम हो गया. लॉन्गिट्यूडनल लेयर लाइंग लॉन्गिट्यूडनल कोड सानू दिख सकते नंबर ऑफ एपीडर्मस सेल इन स्मॉल. द एपीडर्मस secretes a cuticle and forms 4 longitudinal thickening in the epid. यही जी है थिकनिंग बना लेंदी है लाइक दे हैविंग इन डॉर्सल साइड ते थिकनिंग है तो वैंट्रल साइड ते 2 लेटरल साइड ते थिकनिंग है. सो लेटरल जी थिकनिंग है वो थोड़ी जी ज़्यादा ब्रॉड कंटेनिंग एक्सक्रीटरी कैनाल होंदियां ने उस ता करके वो ज़्यादा ब्रॉड होंदी है. डॉर्सल ते वैंट्रल कंटेन ओनली नर्व्स. So epidermis of the free living nematodes contain unicellular epidermal cell. Fat and glycogen reserves are abundant. And innermost layer that is here we can see that is called as a muscular layer. ਹੁਣ ਜਦੋਂ muscular layer ਦੀ ਗੱਲ ਕਰਦੇ ਹਾਂ ਤਾਂ muscles ਦੀ ਗੱਲ ਵੀ ਸਾਨੂੰ ਆਉਣੀ ਪਈ ਕਿਹੋ ਜਿਹੀ ਹੈ. So muscular layer ਜਿਹੜੀ ਹੈ inner to the epidermis and lying between the epidermis dermal cords in the body wall. Musculature consists of extensively a single layer of longitudinal fibers running along the length. There is no other category of muscle cells. We can say that they having only longitudinal muscles. Circular muscles are altogether lacking in the nematode. Muscle layer is not continuous क्यों क्योंकि वो डिवाइड हुई हुई है एपिडर्मल कॉर्ड ਦੇ ਨਾਲ 4 कैटेगरी 'ਚ 2 dorsolateral and 2 ventrolateral. हर रीजन ਦੇ ਵਿੱਚ ਮਸਲ ਸੈਲ ਦਾ ਨੰਬਰ ਫਿਕਸ ਹੈ ਬੇਟਾ that is 150. ਸੋ ਮਸਲ ਸੈਲਸ ਆਰ ਪ੍ਰਿਮਿਟਿਵ ਐਂਡ ਜੇ ਆਪਾਂ ਦੇਖੀਏ ਤਾਂ ਹਾਈਡਰਾ ਵਰਗਾ ਕੁਝ ਸਟਰਕਚਰਸ ਮਿਲਦੇ ਆ. ਮਸਲ ਸੈਲ ਹੈਜ਼ ਅ ਡਿਫਰੈਂਟ ਸਟਰਕਚਰ ਵਾਈਜ਼. ਸੋ ਜਿਹੜਾ ਕਿ ਮੈਂ ਤੁਹਾਨੂੰ ਹੁਣੇ ਸ਼ੋ ਕਰਦੀ ਹਾਂ ਅੱਗੇ ਕਿ ਮਸਲ ਸੈਲ ਦਾ ਸਟਰਕਚਰ ਕਿਹੋ ਜਿਹਾ. ਜਿਵੇਂ ਅਸੀਂ ਇਸ ਫਿਗਰ 'ਚ ਤੁਸੀਂ ਦੇਖ ਰਹੇ ਹੋ ਕਿ very long structurization muscle having forming a long cells forming a longitudinal muscle layer is ਆਪਾਂ ਦੇਖ ਰਹੇ ਹਾਂ. ਸੋ ਬਟ ਜੇ ਆਪਾਂ ਇਸ ਨੂੰ ਡਿਟੇਲ 'ਚ ਸਟੱਡੀ ਕਰੀਏ ਇੱਕ ਮਸਲਸ ਦੀ that is a structure wise. So they having simply this is the structure of muscle cell. ਕਈ ਥਾਵਾਂ ਦੇ ਉੱਤੇ ਇਸ ਤਰ੍ਹਾਂ ਵੀ ਆਪਾਂ ਕੁਛ ਬੁੱਕਸ ਜਿਹੜਾ ਆਈਸੋਲੇਟਡ ਮਸਲ ਸੈਲਸ ਦਾ ਸਟਰਕਚਰ ਦਿਖਾਇਆ ਹੋਇਆ ਇਹ ਵੀ ਹੈ. ਐਂਡ ਦਿਸ ਇਜ਼ ਸ਼ੋਇੰਗ ਸਮ ਜਾਇੰਟ ਨਰਵਸ or giant cells the structure है pseudocoelomates. Now this is the structure of the muscle cell. Muscle cell jehda hai that is consist of 2 parts made up of 2 parts. Lower that is the muscle cells first is called outer contractile fibril portion fibrillar portion and the inner is called portion is cytoplasmic portion or called bladder.
ਸੋ ਜਿਹੜਾ ਫਾਈਬਰਲ ਪੋਰਸ਼ਨ ਹੈ ਕੰਟੇਨ ਨੰਬਰ ਆਫ ਲੌਂਗੀਟਿਊਡਨਲ, ਤੁਸੀਂ ਦੇਖ ਰਹੇ ਹੋ ਇਸ ਦੇ ਵਿੱਚ ਲੌਂਗੀਟਿਊਡਨਲ ਸਟਰਕਚਰ ਹੈ ਸਾਡੇ ਕੋਲੇ। ਸੋ ਦੇ ਹੈਵਿੰਗ ਕੰਟਰੈਕਟਾਈਲ fibers over there and contain number of longitudinal fibers alternate with supporting cells next to the epidermis. Each cytoplasmic portion tapers at the lower end called a muscle tail, you can see over there, and they having a supporting fibers over there, and centrally they having a well developed nucleus, and outside ਜਿਹੜਾ ਹੈ tail fiber ਦੀ fiber ਜਿਹੜੀ ਬਹੁਤ long ਹੁੰਦੀ ਹੈ, ਜਿਹੜੀ ਕਿ ਸਾਈਡਸ 'ਤੇ ਜਿਹੜੀ ਹੈ ਮਿਲਦੀ ਹੈ ਜਾ ਕੇ ਕੌਰਡਸ ਦੇ ਨਾਲ ਅਟੈਚ ਹੋ ਜਾਂਦੀ ਹੈ। ਸੋ ਦਾ ਮਸਲ ਟੇਲ ਆਫ ਦਾ ਸੈੱਲ ਲਾਈਂਗ ਇਨ ਲੋਅਰ ਹਾਫ ਆਫ ਦਾ ਬੋਡੀ ਐਕਸਟੈਂਡ ਟੂ ਦਾ ਵੈਂਟਰਲ ਨਰਵ ਕੌਰਡ ਪ੍ਰੈਜ਼ੈਂਟ ਇਨ ਦਾ ਵੈਂਟਰੋ ਐਪੀਡਰਮਲ ਕੌਰਡਸ। ਇਨ ਦਿਸ ਵੇ ਦਾ ਮਸਲ ਸੈਲ ਰਿਸੀਵ ਨਰਵ ਸਪਲਾਈ। ਸੋ ਇਹ ਹੈ ਆਲ ਟੂਗੈਦਰ ਅਬਾਊਟ ਦਾ ਮਸਲਸ ਔਰ ਕਾਲਡ ਦਾ ਬੋਡੀ ਵਾਲ ਆਫ ਦਾ Ascaris। ਸੋ ਜਦੋਂ ਆਪਾਂ Ascaris ਦੀ ਬਾਕੀ ਗੱਲ ਕਰਦੇ ਮੈਂ ਨਾਲ ਹੀ ਇਸ ਦੇ ਹੁਣ ਤੁਹਾਡੇ ਨਾਲ ਹੋਰ ਡਿਸਕਸ ਇਹ ਕਰ ਲੈਂਦੇ ਹਾਂ ਕਿ ਦੇ ਕੰਟੇਨ ਅ ਬੋਡੀ ਕੈਵਿਟੀ ਵਿਚ ਇਜ਼ ਨਾਟ ਲਾਈਨਡ ਵਿਦ coelom a cavity not lined with mesoderm, so we name as a pseudocoelom because bounded by muscles outside and the cuticle of the intestine inside, it is not formed of the mesoderm. So and having a fluid in it that is called as a pseudocoelomic fluid which contain a large number of metabolites including some hemoglobin but no free cells are present. So we name certain types of large cell contain 5 large cells. One term is called pseudocoelomatocytes, so which are fixed in number. One of them is present in the pharynx, then with the fantastic membranes, so that ਆਪਾਂ ਕਹਿ ਸਕਦੇ ਹਾਂ ਕਿ body fluid has high hydrostatic pressure during life cycle. So they vary between the 16 to 20 nanomillimeter mercury. A small puncture in the body wall of the living worm produce sharp jet of fluid due to the high pressure inside that. ਸੋ ਜੇ ਆਪਾਂ ਓਵਰਆਲ ਗੱਲ ਕਰੀਏ ਤਾਂ ਜਿਹੜਾ ਇਹਦੇ ਅੰਦਰ ਫਲੂਇਡ ਹੈ ਜਾਂ ਸਿਲੋਮਿਕ ਫਲੂਇਡ ਹੈ ਜਾਂ ਸੂਡੋਸਿਲੋਮਿਕ ਫਲੂਇਡ, ਇਟ ਐਕਟਸ ਐਜ਼ ਅ ਹਾਈਡਰੋਸਕੈਲਟਨ ਐਂਡ ਮੀਡੀਅਮ ਫॉर ਇੰਟਰਨਲ ਟਰਾਂਸਪੋਰਟੇਸ਼ਨ। ਸੋ ਇਹ ਹੈ ਆਲ ਟੂਗੈਦਰ ਅਬਾਊਟ ਦਾ ਆਰਗਨਿਜ਼ਮਸ ਬੋਡੀ ਵਾਲ ਐਂਡ ਸਿਲੋਮਿਕ ਫਲੂਇਡ। ਲੋਕੋਮੋਸ਼ਨ ਇਹਦੇ ਵਿੱਚ ਕ੍ਰੀਪਿੰਗ ਕਰਕੇ ਹੀ ਕਰਦਾ, ਦੈਟ ਇਜ਼ ਡਿਊ ਟੂ ਦਾ ਪ੍ਰੈਜ਼ੈਂਸ ਆਫ ਥਿਕ ਕਿਊਟੀਕਲ। ਸੋ ਮਸਲ ਜਿਹੜੇ ਹੈ ਇੱਕ ਸਾਈਡ 'ਤੇ ਕੰਟਰੈਕਟ ਕਰਦੇ, ਵਨ ਸਾਈਡ ਮਸਲ ਫਸਟ ਕੰਟਰੈਕਟ ਦੈਨ ਸੈਕਿੰਡ ਸਾਈਡ। ਸੋ ਇਟ ਇਜ਼ ਇੱਕ ਤਰ੍ਹਾਂ ਦਾ ਆਪਾਂ ਕੰਟਰੈਕਟਾਈਲ ਮੂਵਮੈਂਟ ਜਾਂ ਪੈਰੀਸਟੈਲਟਿਕ ਮੂਵਮੈਂਟ ਦੇ ਨਾਲ ਇਹ ਆਰਗਨਿਜ਼ਮ ਜਿਹੜਾ ਹੈ ਬੋਡੀ ਦੇ ਵਿੱਚ ਇੰਟੈਸਟਾਈਨ ਦੇ ਵਿੱਚ ਮੂਵ ਕਰਦਾ। ਹੁਣ ਆਪਾਂ ਇਸ ਤੋਂ ਬਾਅਦ 1 ਬਾਏ 1 ਨੈਕਸਟ ਆਲ ਜਿਹੜੇ ਨੇ ਔਰਗਨ ਸਿਸਟਮ ਦੀ ਗੱਲ ਕਰਾਂਗੇ, ਬਿਕੋਜ਼ ਦਿਸ ਆਰਗਨਿਜ਼ਮ ਇਜ਼ ਟ੍ਰਿਪਲੋਬਲਾਸਟਿਕ ਐਂਡ ਔਰਗਨ ਸਿਸਟਮ ਲੈਵਲ ਆਫ ਆਰਗਨਾਈਜੇਸ਼ਨ ਇਜ਼ present.